ਹੈਲੋ ਦੋਸਤੋ, ਸਵਾਗਤ ਹੈ ਦੋਸਤੋ ਤੁਹਾਡਾ ਮੇਰੇ ਚੈਨਲ ਦੇ ਵਿੱਚ। ਦੋਸਤੋ, ਹੁਣ ਸਰਦੀਆਂ ਆਉਣ ਲੱਗੀਆਂ ਹਨ, ਜਿਸ ਵਿੱਚ ਕਿ ਤੁਸੀਂ ਆਪਣੇ ਪਲਾਂਟਸ ਦੀ ਕੇਅਰ ਕਿਵੇਂ ਕਰਨੀ ਹੈ, ਇਹ ਵੀਡੀਓ ਤੁਹਾਡੇ ਲਈ ਮੈਂ ਲੈ ਕੇ ਆਇਆ ਹਾਂ। ਦੋਸਤੋ, ਨੰਬਰ 1 ਦੇ ਉੱਤੇ ਤੁਹਾਨੂੰ ਵਾਟਰਿੰਗ ਦਾ ਬਹੁਤ ਖਿਆਲ ਰੱਖਣਾ ਪਵੇਗਾ। ਸਰਦੀਆਂ ਵਿੱਚ ਤੁਸੀਂ ਉਸ ਟਾਈਮ ਹੀ ਪਾਣੀ ਦੇਣਾ ਹੈ ਜਦੋਂ ਤੁਹਾਡੇ ਪਲਾਂਟਸ ਦੀ ਮਿੱਟੀ ਐਨ ਪੂਰੀ ਤਰ੍ਹਾਂ ਸੁੱਕ ਜਾਵੇ, ਕਿਉਂਕਿ ਪਹਿਲਾਂ ਤੁਸੀਂ ਗਰਮੀਆਂ ਵਿੱਚ 1 ਜਾਂ 2 ਵਾਰ ਪਾਣੀ ਦਿੰਦੇ ਸੀ ਆਪਣੇ ਪਲਾਂਟਸ ਨੂੰ, ਬਟ ਹੁਣ ਉਹ ਰੂਟੀਨ ਆਪਣੀ ਚੇਂਜ ਕਰ ਦੇਣੀ ਹੈ, ਨਹੀਂ ਤਾਂ ਇਸ ਦੀ ਮਿੱਟੀ ਦੇ ਵਿੱਚ ਸੌਫਟਨੈਸ ਨਹੀਂ ਆਵੇਗੀ, ਜੜ੍ਹਾਂ ਗਲ ਜਾਣਗੀਆਂ। ਦੂਸਰੇ ਪੁਆਇੰਟ ਦੀ ਗੱਲ ਕਰੀਏ ਤਾਂ ਦੋਸਤੋ, ਤੁਸੀਂ ਇਸ ਨੂੰ ਲਾਈਟ ਦੇ ਵਿੱਚ ਰੱਖਣਾ ਹੈ, ਸਨਲਾਈਟ ਦੇ ਵਿੱਚ ਨਹੀਂ ਰੱਖਣਾ ਹੈ। ਜਿੱਥੇ ਸਵੇਰ ਦੀ 1-2 ਘੰਟੇ ਦੀ ਧੁੱਪ ਆਉਂਦੀ ਹੋਵੇ, ਉੱਥੇ ਆਪਣੇ ਸਾਰੇ ਪਲਾਂਟਸ ਨੂੰ ਰੱਖੋ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਪਲਾਂਟ ਧੁੱਪ ਦੇ ਵਿੱਚ ਰਹਿੰਦੇ ਹਨ ਸਾਰਾ ਦਿਨ। ਚਾਹੇ ਕੋਈ ਤੁਹਾਡਾ ਇਨਡੋਰ ਪਲਾਂਟ ਹੈ, ਚਾਹੇ ਆਊਟਡੋਰ ਪਲਾਂਟ ਹੈ, ਇਸ ਨੂੰ ਤੁਸੀਂ ਅਜਿਹੀ ਜਗ੍ਹਾ ਦੇ ਉੱਪਰ ਰੱਖਣਾ ਹੈ ਜਿੱਥੇ ਸਵੇਰ ਦੀ 2-4 ਘੰਟੇ ਦੀ ਧੁੱਪ ਆਉਂਦੀ ਹੋਵੇ। ਇਹ ਤੁਸੀਂ ਦੇਖ ਸਕਦੇ ਹੋ, ਐਰਿਕਾ ਪਾਮ। ਤੀਸਰੀ ਗੱਲ ਕਰਾਂ ਤਾਂ ਦੋਸਤੋ, ਤੁਸੀਂ ਆਪਣੇ ਜੋ ਵੀ ਇਨਡੋਰ ਪਲਾਂਟ ਹੈ ਉਹਨਾਂ ਦੀ ਸ਼ਾਵਰਿੰਗ ਡੇਲੀ ਕਰਿਆ ਕਰੋ। ਇਹ ਦੇਖੋ, ਜਿਵੇਂ ਮੈਂ ਸਰਦੀਆਂ ਵਿੱਚ ਵੀ ਗਰਮੀਆਂ ਵਿੱਚ ਵੀ ਡੇਲੀ ਸ਼ਾਵਰਿੰਗ ਕਰਦਾ ਹਾਂ ਤੇ ਮੇਰੇ ਪਲਾਂਟ ਕਿੰਨੇ ਹੈਲਦੀ ਹਨ। ਅਗਲਾ ਪੁਆਇੰਟ ਦੋਸਤੋ, ਅਗਰ ਤਾਂ ਤੁਹਾਡਾ ਪਲਾਂਟ ਡੋਰਮੈਂਸੀ ਰੈਸਟ ਵਿੱਚ ਚਲਾ ਗਿਆ ਹੈ, ਉਸ ਨੂੰ ਜ਼ਿਆਦਾ ਖਾਦ ਨਾ ਦੇਵੋ, ਕਿਉਂਕਿ ਉਹ ਖਾਦ ਉਹਦੀਆਂ ਜੜ੍ਹਾਂ ਵਿੱਚ ਪਈ ਰਹੇਗੀ ਅਤੇ ਉਸ ਦੀਆਂ ਜੜ੍ਹਾਂ ਨੂੰ ਫੰਗਸ ਲੱਗਣ ਦਾ ਡਰ ਰਹੇਗਾ। ਅਗਰ ਤਾਂ ਤੁਹਾਡੇ ਫਲਾਵਰਿੰਗ ਪਲਾਂਟ ਹੈ, ਸੀਜ਼ਨਲ ਪਲਾਂਟ ਹੈ, ਉਸ ਨੂੰ ਤੁਸੀਂ ਖਾਦ ਦੇ ਸਕਦੇ ਹੋ, ਕਿਉਂਕਿ ਨਵੰਬਰ ਦੇ ਵਿੱਚ ਜ਼ਿਆਦਾਤਰ ਬੂਟੇ ਡੋਰਮੈਂਸੀ ਵਿੱਚ ਚਲੇ ਜਾਂਦੇ ਹਨ, ਉਸ ਦੀ ਵਾਧਾ, ਗਰੋਥ, ਸਾਰਾ ਕੁਝ ਰੁਕ ਜਾਂਦੀ ਹੈ। ਅਗਰ ਦੋਸਤੋ ਤੁਸੀਂ ਇਹਨਾਂ 3-4 ਗੱਲਾਂ ਦਾ ਖਾਸ ਖਿਆਲ ਰੱਖੋਗੇ ਤਾਂ ਨਾ ਹੀ ਤੁਹਾਡਾ ਕੋਈ ਫਲਾਵਰਿੰਗ ਪਲਾਂਟ ਖਰਾਬ ਹੋਵੇਗਾ, ਨਾ ਹੀ ਕੋਈ ਫਰੂਟਿੰਗ ਪਲਾਂਟ ਖਰਾਬ ਹੋਵੇਗਾ। ਪਾਣੀ ਦਾ ਖਾਸ ਖਿਆਲ ਰੱਖਣਾ ਹੈ ਤੁਸੀਂ। ਜ਼ਿਆਦਾਤਰ ਇੱਕੋ ਹੀ ਗਲਤੀ ਅਸੀਂ ਕਰਦੇ ਹਾਂ, ਕਿਉਂਕਿ ਗਰਮੀਆਂ ਵਿੱਚ ਅਸੀਂ ਇਸ ਨੂੰ 2-3 ਵਾਰ ਪਾਣੀ ਦਿੰਦੇ ਹਾਂ ਹਰ ਰੋਜ਼। ਉਹੀ ਰੂਟੀਨ ਅਸੀਂ ਸਰਦੀਆਂ ਵਿੱਚ ਵੀ ਰੱਖਦੇ ਹਾਂ। ਸਰਦੀਆਂ ਵਿੱਚ ਤੁਸੀਂ ਹਫ਼ਤਾ 5 ਦਿਨ ਬਾਅਦ ਹੀ ਵਾਟਰ ਕਰੋ ਆਪਣੇ ਪਲਾਂਟਸ ਨੂੰ, ਤੁਹਾਡੇ ਪਲਾਂਟਸ ਕਦੀ ਵੀ ਖਰਾਬ ਨਹੀਂ ਹੋਣਗੇ। ਅਤੇ ਨਾਲ ਹੀ ਇੱਕ ਗੱਲ ਹੋਰ ਦੋਸਤੋ, ਹਰ 15 ਦਿਨ ਬਾਅਦ ਆਪਣੇ ਪਲਾਂਟਸ ਦੇ ਵਿੱਚ ਫੰਗੀਸਾਈਡ ਪਾਊਡਰ ਦਾ ਯੂਜ਼ ਕਰਨਾ ਹੈ ਸਰਦੀਆਂ ਵਿੱਚ, ਜਿਸ ਨਾਲ ਕੋਈ ਵੀ ਫੰਗਸ ਹੋਵੇਗੀ ਉਹ ਵੀ ਇਸ ਦੀ ਦੂਰ ਹੋ ਜਾਵੇਗੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਰੇ ਪਲਾਂਟਸ ਦੇ ਉੱਪਰ ਮੈਂ ਹਰ 10 ਦਿਨ ਬਾਅਦ ਫੰਗਸ ਦਾ ਪਾਊਡਰ ਦੀ ਸਪਰੇਅ ਕਰਦਾ ਹਾਂ। ਸਾਫ, ਬਵਿਸਟਨ, ਤੁਸੀਂ ਰਾਖ ਦੀ ਸਵਾਹ ਦਾ ਵੀ ਪ੍ਰਯੋਗ ਕਰ ਸਕਦੇ ਹੋ। ਇਹ ਦੇਖੋ ਮੇਰਾ ਨਵਾਂ ਪਲਾਂਟ ਦੋਸਤੋ, ਡਰੈਗਨ ਫਰੂਟ ਦਾ। ਅਗਰ ਦੋਸਤੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਮੈਂ ਆਪਣੇ ਇਸ ਚੈਨਲ 'ਤੇ ਫਾਰਮਿੰਗ ਅਤੇ ਗਾਰਡਨਿੰਗ ਦੇ ਰਿਲੇਟਿਵ ਨਵੀਆਂ ਵੀਡੀਓ ਅਤੇ ਜਾਣਕਾਰੀ ਲੈ ਕੇ ਆਉਂਦਾ ਰਹਾਂਗਾ। ਪਰ ਤੁਹਾਡੇ ਪਲਾਂਟ ਜ਼ਮੀਨ ਵਿੱਚ ਲੱਗੇ ਹੋਏ ਆ ਅਤੇ ਤੁਸੀਂ ਉਹਨਾਂ ਨੂੰ ਵਾਟਰਿੰਗ ਕਰ ਸਕਦੇ ਹੋ, ਉਹਨਾਂ ਦੇ ਵਿੱਚ ਫਰਟੀਲਾਈਜ਼ਰ ਵੀ ਦੇ ਸਕਦੇ ਹੋ। ਬਟ ਅਗਰ ਗਮਲਿਆਂ ਵਾਲੇ ਪਲਾਂਟ ਹੈ, ਉਹਨਾਂ ਦੀ ਤੁਸੀਂ ਖਾਸ ਖਿਆਲ ਰੱਖਣਾ ਹੈ ਪਾਣੀ ਦਾ।